ਹੁਸੈਨ ਸਰ, ਤੁਸੀਂ ਗੁਰਦਾਸਪੁਰ ਚੋਣ ਲੜ ਰਹੇ ਹੋ, ਕਿੱਦਾਂ ਦੀ ਮੁੱਦੇ ਨੇ ਔਰ ਕੀ ਲੋਕਾਂ ਦਾ ਰਿਸਪੋਂਸਿਬਲ ਹੈ? ਦੇਖੋ, ਗੱਲ ਇਹ ਕਿ ਇੱਕ ਤਾਂ ਆਪਣੀ ਜਨਮ ਭੂਮੀ 'ਚ ਆਪਣੇ ਜ਼ਿਲ੍ਹੇ 'ਚ ਚੋਣ ਲੜਨ ਦਾ ਆਪਣਾ ਹੀ ਆਨੰਦ ਹੈ, ਔਰ ਦੂਜੀ ਖੁਸ਼ੀ ਹੈ ਕਿ ਲੋਕਾਂ ਨੇ ਇੱਜ਼ਤ ਵੀ ਬਹੁਤ ਦਿੱਤੀ ਹੈ, ਮਾਣ ਵੀ ਬਹੁਤ ਦਿੱਤਾ, ਚਾਅ ਵੀ ਬਹੁਤ ਕੀਤਾ। ਔਰ ਜਿੰਨੇ ਮੇਰੇ ਪਾਰਟੀ ਦੇ ਸਾਰੇ ਲੀਡਰ ਨੇ, ਜ਼ਿਲ੍ਹਿਆਂ ਦੇ ਜਥੇਦਾਰ ਨੇ, ਸਾਰਿਆਂ ਨੇ ਇੱਕਜੁੱਟ ਹੋ ਕੇ ਅਤੇ ਬਹੁਤ ਵੱਡਾ ਸਮਰਥਨ ਵੀ, ਕੋਈ ਇਹੋ ਜਿਹਾ ਮੇਰਾ ਆਗੂ ਅਤੇ ਵਰਕਰ ਨਹੀਂ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੀ ਖਾਤਰ ਝੋਲੀ ਫੈਲਾ ਕੇ ਲੋਕਾਂ ਦੇ ਵਿੱਚ ਨਾ ਜਾ ਰਿਹਾ। ਇਸ ਕਰਕੇ ਬੜੀ ਚੜ੍ਹਦੀ ਕਲਾ ਦੇ ਵਿੱਚ ਪ੍ਰਚਾਰ ਚੱਲ ਰਿਹਾ, ਔਰ ਲੋਕ ਇਸ ਵੇਲੇ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਹੈ ਅਤੇ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹਨਾਂ ਤੋਂ ਬਹੁਤ ਬੁਰੀ ਤਰ੍ਹਾਂ ਨਾਲ ਦੁਖੀ ਹੈ, ਕਿਉਂਕਿ ਕੇਂਦਰ ਸਰਕਾਰ 'ਤੇ ਤਾਂ ਵੱਡਾ ਆਰੋਪ ਇਹੀ ਹੈ ਕਿ ਉਹਨੇ ਕਿਸਾਨੀ ਦਾ ਮਸਲਾ ਇੰਨਾ ਉਲਝਾ ਦਿੱਤਾ ਕਿ ਹਮਦਰਦੀ ਨਾਲ ਉਹਨਾਂ ਦੀ ਗੱਲ ਸੁਣ ਕੇ ਅਤੇ MSP ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਥਾਂ ਜਬਰ ਜ਼ੁਲਮ ਦਾ ਜਿਹੜਾ ਰਸਤਾ ਅਖਤਿਆਰ ਕੀਤਾ, ਉਹਦੇ ਨਾਲ ਵੈਸੇ ਤਾਂ ਦੇਸ਼ ਦੀ ਕਿਸਾਨੀ ਜਿਹੜੀ ਹੈ ਉਹ ਸਰਕਾਰ ਦੇ ਖਿਲਾਫ ਹੈ, ਪਰ ਘੱਟੋ ਘੱਟ ਪੰਜਾਬ ਕਿਉਂਕਿ ਖੇਤੀ ਅਧਾਰਿਤ ਸੂਬਾ, ਸਾਡੇ ਤਾਂ ਕੋਈ BJP ਨੂੰ ਅੱਜ ਘਾਟ ਵਾਰ ਕੇ ਵੀ ਜਿਹੜਾ ਉਹ ਰਾਜ਼ੀ ਨਹੀਂ। ਦੂਜੀ ਗੱਲ ਕਿ ਮਹਿੰਗਾਈ ਤੋਂ ਜਨਤਾ ਬਹੁਤ ਦੁਖੀ ਹੈ, BJP ਇੱਧਰ ਉੱਧਰ ਦੇ ਇਸ਼ੂ ਬਣਾਉਣਾ ਚਾਹੁੰਦੀ ਹੈ, ਪਰ ਜਦੋਂ 100 ਰੁਪਏ ਤੱਕ ਡੀਜ਼ਲ ਪਹੁੰਚ ਗਿਆ, 100 ਰੁਪਏ ਤੱਕ ਪੈਟਰੋਲ ਪਹੁੰਚ ਗਿਆ, 1100 ਤੱਕ ਜਿਹੜੀ ਹੈ ਰਸੋਈ ਗੈਸ ਜਾ ਕੇ ਥੱਲੇ ਆਈ ਹੈ ਥੋੜ੍ਹੀ ਜਿਹੀ, ਅਤੇ ਇਸ ਗੱਲ ਦਾ ਜਵਾਬ ਕੌਣ ਦੇਗਾ? ਕਿਉਂਕਿ ਪਿਛਲੀਆਂ ਤੁਸੀਂ ਇਹਨਾਂ ਦੀਆਂ ਵੀਡੀਓ ਦੇਖੋਗੇ ਅਤੇ ਪ੍ਰਧਾਨ ਮੰਤਰੀ ਜੀ ਉਦੋਂ ਜ਼ਿਕਰ ਕਰਦੇ ਆ ਸਪੈਸ਼ਲੀ ਪੈਟਰੋਲ ਦੀਆਂ ਕੀਮਤਾਂ ਦਾ, ਦੂਜੇ ਦਾ, ਅਤੇ ਹੁਣ ਇਹਨਾਂ ਦੀਆਂ ਕੀਮਤਾਂ ਤਾਂ ਸਾਰੇ ਹੀ ਅਸਮਾਨੀ ਛੂਹਣ ਲੱਗ ਗਈਆਂ, ਉਹਦਾ ਹਰ ਘਰ ਦੇ ਉੱਤੇ ਅਸਰ ਹੈ, ਡੀਜ਼ਲ ਦਾ ਕਿਸਾਨੀ ਦੇ ਉੱਤੇ ਬਹੁਤ ਵੱਡਾ ਅਸਰ ਹੈ, ਉਹਦਾ ਮਹਿੰਗਾਈ ਦੇ ਉੱਤੇ ਬਹੁਤ ਵੱਡਾ ਅਸਰ ਹੈ। ਔਰ ਦੂਜਾ ਜਿਹੜਾ ਕੇਂਦਰ ਸਰਕਾਰ ਕੋਲ ਜਵਾਬ ਨਹੀਂ ਆਉਂਦਾ ਕਿ ਬੇਰੁਜ਼ਗਾਰੀ ਇੰਨੇ ਲੈਵਲ ਤੱਕ ਕਿਉਂ ਵੱਧ ਗਈ? ਹਾਲ ਪੰਜਾਬ 'ਚ ਦੇਖੋ, ਸਾਰੇ ਬੱਚੇ ਬਾਹਰਲੇ ਦੇਸ਼ਾਂ ਨੂੰ ਜਾਣ ਨੂੰ ਤਿਆਰ ਹੋਏ ਬੈਠੇ ਆ, ਇੱਥੇ ਸਾਡੇ ਵਾਸਤੇ ਨੌਕਰੀਆਂ ਦੇ ਮੌਕੇ ਪੈਦਾ ਕਰਨੇ ਦੇਸ਼ ਵਿੱਚ ਇਹ ਸਰਕਾਰ ਦੀ ਡਿਊਟੀ ਸੀ, ਉਹਦੇ 'ਚ ਬੁਰੀ ਤਰ੍ਹਾਂ ਦੇ ਨਾਲ ਉਹ ਫੇਲ ਹੋਏ। ਸਰ, ਉਸ ਤਰ੍ਹਾਂ ਹਰਨਾਮ ਸਿੰਘ ਖਾਲਸਾ ਜੀ ਦੇ ਬਿਆਨ ਤਾਂ ਸਿੱਖਾਂ ਨੂੰ ਪਾਏ ਪਾਏ ਬੱਚੇ ਜਾਣਾ ਚਾਹੀਦੇ ਨੇ, ਕੀ ਤੁਸੀਂ ਇਹ ਲੱਗਦਾ ਵੀ ਇਹ ਬਿਆਨ ਅੱਜ ਦੇ ਸਮੇਂ 'ਚ ਜਾਇਜ਼ ਆ? ਨਹੀਂ, ਚਲੋ, ਗੱਲ ਇਹ ਹੈ ਵੀ ਧਾਰਮਿਕ ਸ਼ਖਸੀਅਤਾਂ ਦੇ ਆਪੋ ਆਪਣੇ ਵਲਵਲੇ, ਆਪਣੇ ਆਪਣੇ ਵਿਚਾਰ ਹੁੰਦੇ ਆ, ਇਹਨਾਂ ਸ਼ਖਸੀਅਤਾਂ ਦੇ ਉੱਤੇ ਟਿੱਪਣੀ ਕਰਨਾ ਮੇਰੇ ਵਾਸਤੇ ਇੱਕ ਅੱਛਾ ਨਹੀਂ ਹੈ। ਉਹਨਾਂ ਨੇ ਜੋ ਠੀਕ ਲੱਗਿਆ ਉਹਨਾਂ ਨੇ ਕਿਹਾ, ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਦੀ ਸਟੇਟਮੈਂਟ ਦੇ ਉੱਤੇ ਮੈਂ ਕਮੈਂਟ ਕਰਾਂ। ਧਾਰਮਿਕ ਸ਼ਖਸੀਅਤ ਨੇ, ਵੱਡੇ ਨੇ, ਸਤਿਕਾਰਯੋਗ ਨੇ। ਸਰਕਾਰ ਇੱਕ DM ਵਾਰਫੜੀ ਸ਼ਿਕਾਇਤ ਕੀਤੀ ਗਈ ਵੀ ਉਹਨਾਂ ਦਾ ਚੋਣਾਂ ਪ੍ਰਭਾਵਿਤ ਕਰਨ ਕੁਛ ਨਹੀਂ, ਕੀ ਤੁਹਾਡਾ ਧਿਆਨ? ਦੇਖੋ, ਗੱਲ ਇਹ ਹੈ ਕਿ ਇਲੈਕਸ਼ਨ ਜਿਹੜੀ ਫਰੀ ਐਂਡ ਫੇਅਰ ਕਰਾਉਣ ਦੇ ਵਿੱਚ ਅਫਸਰਾਂ ਦਾ ਬਹੁਤ ਵੱਡਾ ਰੋਲ ਹੁੰਦਾ ਜੀ, ਪ੍ਰਸ਼ਾਸਨ ਨੂੰ ਹਮੇਸ਼ਾ ਨਿਊਟਰਲ ਰਹਿਣਾ ਚਾਹੀਦਾ, ਪਰ ਕੁਛ ਅਫਸਰ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਜਿਹੜੇ ਅਫਸਰ ਆਪਣੀਆਂ ਲਾਲਸਾਵਾਂ ਕਰਕੇ ਆਪਣੇ ਰਾਜਸੀ ਅਕਾਵਾਂ ਨੂੰ ਖੁਸ਼ ਕਰਨ ਵਾਸਤੇ ਇਲੈਕਸ਼ਨਾਂ ਦੇ ਵਿੱਚ ਕੁੱਦਣ ਦੀ ਕੋਸ਼ਿਸ਼ ਕਰਦੇ। ਮੈਂ ਤਾਂ ਇਹੋ ਜਿਹੇ ਅਫਸਰਾਂ ਨੂੰ ਕਹਿੰਦਾ ਕਿ ਜੇ ਤੁਹਾਡਾ ਜ਼ਿਆਦਾ ਦਿਲ ਕਰਦਾ ਅਸਤੀਫਾ ਦਿਓ ਅਤੇ ਤੁਸੀਂ ਆਪ ਚੋਣਾਂ ਲੜੋ। ਇਸੇ ਤਰ੍ਹਾਂ ਹੀ ਮਾਰਕਫੈਡ ਦੇ ਇੱਕ DM ਅਤੇ ਇੱਕ ਉਹਨਾਂ ਦਾ ਸੁਪਰਡੈਂਟ, ਸਾਨੂੰ ਲਿਖਤੀ ਸ਼ਿਕਾਇਤ ਆਈ ਸੀ ਬੰਦਿਆਂ ਨੇ ਆ ਕੇ ਦੱਸਿਆ ਕਿ ਉਹ ਟੈਲੀਫੋਨ ਕਰਕੇ ਰਾਤ ਨੂੰ ਅਤੇ ਆੜ੍ਹਤੀਆਂ ਨੂੰ ਧਮਕਾਉਂਦੇ ਆ ਕਿ ਤੁਸੀਂ ਜਿਹੜੀ ਹੈ ਸੁਖਜਿੰਦਰ ਰੰਧਾਵਾ ਨੂੰ ਵੋਟ ਕਰੋ, ਜੇ ਤੁਸੀਂ ਇੰਨੇ ਦਿਲ ਕਰਦਾ ਰਾਜਨੀਤੀ ਕਰਨ ਦਾ ਅਸਤੀਫਾ ਦਿਓ। ਇਸ ਕਰਕੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ, DC ਸਾਹਿਬ ਨੂੰ ਸ਼ਿਕਾਇਤ ਕੀਤੀ ਹੈ ਕਿ ਇਹਨਾਂ ਨੂੰ ਤੁਰੰਤ ਇੱਥੋਂ ਹਟਾਇਆ ਜਾਵੇ, ਇਹਨਾਂ 'ਤੇ ਜੋ ਐਕਸ਼ਨ ਬਣਦਾ ਐਜ ਪਰ ਲਾਅ ਕੀਤਾ ਜਾਵੇ। ਸਰ, ਆਪਣੇ ਨੋਮੀਨੇਸ਼ਨ ਫਾਈਲ ਸ਼ੁਰੂ ਹੋ ਚੁੱਕੇ, ਨੋਮੀਨੇਸ਼ਨ ਫਾਈਲ ਕਦੋਂ ਕਰ ਜਾ ਰਿਹਾ? ਦੇਖੋ, ਮੈਂ 13 ਤਰੀਕ ਨੂੰ, ਸਾਨੂੰ 12 ਵਜੇ ਦਾ ਟਾਈਮ ਮਿਲਿਆ, ਉਸ ਤੋਂ ਪਹਿਲਾਂ
ਪ੍ਰੈਸ ਕਾਨਫਰੰਸ ਕਰਕੇ ਜਿੰਨੇ ਸਾਡੇ ਹਲਕਾ ਇੰਚਾਰਜ ਹੈ ਜ਼ਿਲ੍ਹਾ ਪ੍ਰਧਾਨ ਹੈ ਅਸੀਂ ਪ੍ਰੈਸ ਨਾਲ ਗੱਲ ਕਰਕੇ ਆਪਣਾ ਜਿਹੜਾ ਵਿਊ ਪੁਆਇੰਟ ਹੈ ਉਹ ਦਿਆਂਗੇ ਔਰ 13 ਤਰੀਕ ਨੂੰ ਸਾਦੇ ਤਰੀਕੇ ਨਾਲ ਕਿਉਂਕਿ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਹੈ ਕਿ 5 ਬੰਦੇ ਤੋਂ ਵੱਧ ਨਾ ਆਓ ਜੀ ਤਾਂ ਅਸੀਂ ਵੀ ਉਹਦਾ ਕਾਨੂੰਨ ਦੀ ਪਾਲਣਾ ਕਰਨੀ ਚਾਹੁੰਦੇ ਹਾਂ ਇਸ ਕਰਕੇ ਬੜੇ ਸਾਦੇ ਤਰੀਕੇ ਨਾਲ ਜਿਹੜੇ ਆ ਨੋਮੀਨੇਸ਼ਨ ਫਾਈਲ ਕਰਾਂਗੇ ਜਿਹੜਾ ਚੋਣ ਪ੍ਰਚਾਰ ਆ ਜਲਸੇ ਆ ਉਹ ਤਾਂ ਰੋਜ਼ ਹੀ ਅਸੀਂ ਕਰਦੇ ਹਾਂ ਉਹ ਜੇ ਅਸੀਂ ਹੁਣ ਵੀ ਇਕੱਠ ਕਰਨਾ ਚਾਹੀਏ ਤਾਂ ਫਿਰ ਕਰਾਂਗੇ ਪਰ ਜੋ ਕਮਿਸ਼ਨ ਦੀਆਂ ਹਦਾਇਤਾਂ ਅਸੀਂ ਉਹਦੀ ਪਾਲਣਾ ਕਰਨੀ ਚਾਹੁੰਦੇ ਹਾਂ 12 ਤਰੀਕ ਨੂੰ ਮੇਰਾ ਜੱਦੀ ਘਰ ਹੈ ਘੁਮਾਣ ਮਾੜੀ ਬੁੱਚਿਆ ਸਾਡਾ ਜੱਦੀ ਪਿੰਡ ਆ ਅਤੇ ਨਾਲ ਹੀ ਘੁਮਾਣ ਦੇ ਵਿੱਚ ਮੇਰਾ ਪਰਿਵਾਰ ਰਹਿੰਦਾ ਉੱਥੇ ਭਗਤ ਨਾਮਦੇਵ ਜੀ ਦਾ ਜਿਹੜਾ ਇਤਿਹਾਸਿਕ ਸਥਾਨ ਹੈ ਉੱਥੇ 9 ਵਜੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਕੀਰਤਨ ਕਰਵਾ ਕੇ ਅਰਦਾਸ ਕਰਵਾ ਕੇ ਪਰਿਵਾਰਕ ਜਿਹੜੇ ਸਾਰੇ ਮੈਂਬਰ ਉੱਥੇ ਹਾਜ਼ਰ ਹੋਣਗੇ ਉਹ ਅਸੀਂ ਆਪਣਾ ਪਰਿਵਾਰਕ ਜਿਹੜਾ ਧਾਰਮਿਕ ਕਾਰਜ ਕਰਕੇ ਫਿਰ 13 ਤਰੀਕ ਨੂੰ ਸਵੇਰੇ ਨੋਮੀਨੇਸ਼ਨ ਫਾਈਲ ਕਰਾਂਗੇ।